97 जी, जन्म का टाइम जी सुबह 4 बजे का जी। सवेरे 4 बजे का की पूछना चाहते हो? बाहर जाने बारे पूछना चाहते हैं कि जिवें कि बाहर जाना है कि हैगा कोई प्रोग्राम कोई जा डेट सकते हैं बर्थ कि की नहीं दी है जी? जी। मेरी है जी, अच्छा जी, केड़ी जगह तो तुसी बोल रहे हो? असी एमसी तो बोल रही। अच्छा जी, की करदे की हो, पढ़े किन्ना हो? हाँ जी, मैं बीए करी है, नहीं है अच्छा जी, देखो दो जी सेकंड जा ईयर है। सकदे हो, अच्छा योग हैगा जान दा। जी, ठीक है जी, हले तुहाडे कोले 2019 दे 10वें महीने तक योग है, वधिया हैगा। उस तो बाद 2022 तक योग है, कुछ माड़े मोटे उपाय भी करने पैने हैं। जी 19 तक योग हैगा। 19 22 तक योग है सही, था वधिया अच्छा, योग 22 19 तक दे योग 8वें महीने हैगा। तक गए है। अच्छा, 19 कोई दस सुख, महीने मेरी गल तक। चंगी तरह सुन लो, सुखना नहीं, कोई सुख नहीं, हाँ जी ठीक सेलपना नहीं रखना, है बगैर जी, जोड़ तो चांदी का कड़ा पाना, ठीक है जी, ठीक ते खुशी नहीं मनानी, सवेरे है, ब्रश ठीक करने तो बाद मूंड मिठा लगाना। जय श्री राम। हेलो, हेलो। हाँ जी, हाँ जी, नमस्कार जी। 1 अक्टूबर 1991 1 अक्टूबर 1991 जन्म का टाइम, 91 91 91, जन्म का टाइम, 1:39 दोपहर दे। आज की दा पूछना जी? आज रोहतक बर्थप्लेस रोहतक, वो शादी इसकी कब होगी? लड़का के लड़की जी? लड़की लड़की जल्दी उठना, हेलो, जी, ये जल्दी उठ्या करे, खुश ज्यादा रहा करे, दिहाड़ी वेचे 2-4 बारी मुंह धोना, सिर बाणा, अच्छा ते शादी का योग जेड़ा है मई तक अच्छा योग हैगा। हले अच्छा जी, मई तो बाद आपां नूं अपायन की जरूरत पै सकती है, लेकिन एक अच्छा चीज का ध्यान रखियो, जदों एदी शादी करनी है उस तो पहले एक बार मिलके जरूर जाना है। अच्छा जी, जय श्री राम। हेलो, पंडित जी, राम राम। राम राम जी, डेट और टाइम दसो। 3/8/1977 1977 जन्म का टाइम, सवेरे सवा शाम 5:15 बजे शाम नू 5:15 बजे। गंगानगर। हाँ जी, की बोलना चाहते हो पंडित जी, अपने काम मेरा ट्रांसपोर्ट का है, जी? वर्कर नहीं दिखा, मुझे पता नहीं की गल है, काम तो काफी। केड़ी जगह तो बोलते हो श्रीगंगानगर। वीर जी? पहली गल तो यह है कि तुसी कुछ भी कर दे हो, काले बड़े हो, काम करन तो बाद पछताने हो, और एक तुसी जदों भी काम कर दे हो उदा तुसी, हर बंदा काम करता वो पहले देखता कि मेरा अगे की है ते पिछे मैं किदा करा, ते अच्छा पिछे मैं की है ते अगे मैं की करा, तुसी कुछ नहीं सोचते, गल्लां च जल्दी आई ने, पंप च जल्दी आई ने, गर्मियां परेशान ते सर्दियां ठीक। पहले नंबर अच्छा ते यह है कि जिथे तुहाडे माँ बाप रहिंदे उत्थे तुहानू काम नहीं करना चाहिए, अच्छा सिर ढक के रखना, अच्छा पुठा दिमाग नहीं चलाना, धागा अच्छा तवीत घरे नहीं रखना, ठीक हर है महीने किसी गरीब नू रोटी खवानी, सूरज नू ठीक जल है जी। देना, अच्छा जी वीरवार तो लैके वीरवार तक छोलें दाल धार्मिक स्थान ते दान देनी, ठीक है जी। मोर दे पंख घरे रखने, जिथे काम करदे दुकान है या कुछ ऑफिस है उत्थे भी रखने, अच्छा जी ते अगले साल 2019 दे विच समा बड़ा माड़ा होगा, 8वें महीने तो अच्छा जी, बाद। अगले महीने तो बाद। हाँ जी, लिख के अच्छा रख जी लियो, लाल रुमाल आपदे अच्छा कोले रखना, जेल दी रोटी लिया के खानी है एक बारी, अच्छा जी, ये मेरे एक बारी अपाए करो, हाँ फिर जी आपा सोचते हैं आपा की अपाए होर करने, एक बारी तुहानू मिलना भी पैना है। ठीक देखो, है जी, जिन्ने बंदे भी तुहाडे रह लै गए जां तुहाडे कोल काम सिख गए जां तुहाडे नाल रह गए, हाँ जी, वो सारे बंदा दी जिंदगी बन गई। वो तो ठीक है जी, मेरे एक भरा बन ही नहीं जी, की करिए, देखो जी वीर जी, लड़ाई लड़ाई के लिए सरेंडर जी। एक गल मेरी चंगी तरह सुनो, हाँ जी मैं ना टीवी ते एक गल कह के जाना हुंना, हाँ जी हर घर दे विच इक जदों आपां घर बनाने आ ना, हाँ जी उहदे च आपां इक ना कोठे तों पानी वेस्ट वाला की रखदे आ, परनाला,
ਰੱਖਦੇ ਆ ਕਿ ਨਹੀਂ ਰੱਖਦੇ? ਹਾਂਜੀ ਹਾਂਜੀ, ਹਰ ਘਰ ਚ ਹੁੰਦਾ ਕਿ ਨਹੀਂ ਹੁੰਦਾ? ਹੁੰਦਾ ਜੀ। ਤੇ ਹਰ ਘਰ ਚ ਇੱਕ ਵਿਅਕਤੀ ਮਾੜਾ ਜਰੂਰ ਨਿਕਲੂਗਾ। ਅੱਛਾ ਜੀ। ਚਾਹੇ ਕਿਸੇ ਦਾ ਬੱਚਾ ਮੁੰਡਾ ਹੋਵੇ, ਚਾਹੇ ਕਿਸੇ ਦੀ ਕੁੜੀ ਹੋਵੇ, ਚਾਹੇ ਕਿਸੇ ਦਾ ਬੱਚਾ ਹੋਵੇ, ਚਾਹੇ ਕਿਸੇ ਦਾ ਵੱਡਾ ਬਜ਼ੁਰਗ ਹੋਵੇ, ਚਾਹੇ ਲੇਡੀਜ਼ ਹੋਵੇ, ਕੋਈ ਨਾ ਕੋਈ ਵਿਅਕਤੀ ਜਰੂਰ ਹੋਊਗਾ। ਹਾਂਜੀ ਹਾਂਜੀ। ਲੇਕਿਨ ਕਈ ਵਾਰੀ ਕੀ ਹੁੰਦਾ ਕਿ ਜਿੱਦਾਂ ਆਪਾਂ ਕਹਿੰਦੇ ਨਾ, ਪਰਨਾਲਾ ਬਣਦਾ ਗਿਆ ਤੇ ਟੁੱਟਿਆ ਹੀ ਰਹਿੰਦਾ ਸਾਰੀ ਜ਼ਿੰਦਗੀ। ਏਦਾਂ ਕਈ ਬੰਦੇ ਬਹੁਤ ਜ਼ਿਆਦਾ ਖਰਾਬ ਵੀ ਕਰ ਜਾਂਦੇ ਆ। ਠੀਕ ਆ ਜੀ। ਬਾਕੀ ਤੁਸੀਂ ਆਣ ਕੇ ਮਿਲੋ, ਤੁਸੀਂ ਆਪਦੇ ਕੰਮ ਵਾਲੇ ਪਾਸੇ ਧਿਆਨ ਜ਼ਿਆਦਾ ਦਵੋ। ਤੁਸੀਂ ਜਿੰਨਾ ਮਰਜ਼ੀ ਕਿਸੇ ਦਾ ਕਰ ਲਓ, ਤੁਹਾਡੇ ਜੁੱਤੀਆਂ ਪੈਣੀਆਂ। ਇਹਦੇ ਤੋਂ ਬਿਹਤਰ ਕਰੋ ਹੀ ਨਾ ਅਗਲੇ ਦਾ, ਮਰਨ ਦੋ। ਇਹ ਕੁਦਰਤੀ ਹੈ। ਦੇਖੋ ਜੀ, ਅੱਜ ਦੇ ਜ਼ਮਾਨੇ ਦੇ ਵਿੱਚ ਕਿਸੇ ਨੂੰ ਸਹਾਰਾ ਦੇਣ ਦਾ ਸਮਾਂ ਨਹੀਂ ਰਿਹਾ। ਮੈਂ ਤਾਂ ਇੱਕ ਜ਼ਿੰਦਗੀ ਦੀ ਗੱਲ ਯਾਦ ਕਰਦਾ ਤੇ ਮੈਂ ਰੱਖਦਾ, ਤੇ ਮੇਰੇ ਅਸੂਲ ਹੈ, ਛਿੱਤਰ ਵਾਲੇ ਨੂੰ ਛਿੱਤਰ, ਪਿਆਰ ਵਾਲੇ ਨੂੰ ਪਿਆਰ, ਤੇ ਕੁਰਸੀ ਵਾਲੇ ਨੂੰ ਕੁਰਸੀ। ਜੇ ਟਾਈਮ ਸਿਰ ਦੋਗੇ ਤੇ ਚੰਗੇ ਰਹੋਗੇ। ਅਗਰ ਆਪਾਂ ਕਿਸੇ ਬੰਦੇ ਨੂੰ ਪਤਾ ਨਾ ਵੀ ਇਹਨੂੰ ਕੁਰਸੀ ਦੇਣੀ ਹੈ, ਤੇ ਉਹਨੂੰ ਤੁਸੀਂ ਜੇ ਛਿੱਤਰ ਦੇ ਤਾ ਤੇ ਕੰਮ ਖਰਾਬ ਹੋ ਜੂ। ਤੇ ਇਹ ਚੀਜ਼ਾਂ ਹਰ ਬੰਦਾ ਜੇ ਸੋਚ ਲਵੇ, ਟਾਈਮ ਸਿਰ ਜਿਹੜਾ ਕੰਮ ਤੁਸੀਂ ਵਕਤ ਦੇ ਹਿਸਾਬ ਨਾਲ ਕਰੋਗੇ, ਡਰੋਗੇ ਨਹੀਂ, ਤਾਂ ਤੁਸੀਂ ਜ਼ਿੰਦਗੀ ਚ ਮਾਰ ਨਹੀਂ ਖਾਓ। ਜੈ ਸ਼੍ਰੀ ਰਾਮ। ਹੈਲੋ। ਹਾਂਜੀ ਹਾਂਜੀ ਬੋਲੋ ਜੀ। ਸਰ ਮੈਂ ਆਪਣੀ ਤਰੀਕ ਬੋਲਦਾ। ਬੋਲ ਦੋ ਜੀ, ਆਪਦੀ ਬੋਲੋਗੇ, ਮੇਰੀ ਥੋੜਾ ਦੱਸੋਗੇ? ਹਾਂਜੀ ਸਰ, ਮੇਰੀ ਪੂਰੀ ਯਾਦ ਤਾਂ ਨਹੀਂ ਹੈਗੀ, ਮੇਰਾ 1982 ਦਾ ਜਨਮ ਆ। 1982 ਦਾ ਜਨਮ ਹੈ, ਅਗਸਤ ਦਾ ਮਹੀਨਾ। ਤੇ ਸਰ ਮੈਂ ਪੁੱਛਣਾ ਚਾਹੁੰਦੀ ਆ ਕਿ ਮੈਨੂੰ 3 ਸਾਲ ਮੇਰੇ ਵਿਆਹ ਨੂੰ ਹੋਣ ਲੱਗੇ ਆ, ਤੇ ਬੱਚਾ ਨੀ ਕੋਈ ਵੀ ਹੋਣ ਡਿਆ, ਤੇ ਕਦੋਂ ਤੱਕ ਹੋਏਗਾ ਮੇਰੇ ਹਸਬੰਦ ਦੀ ਤਰੀਕ? ਕਿਹੜੀ ਜਗ੍ਹਾ ਤੋਂ ਬੋਲਦੇ ਹੋ? ਮੈਂ ਗੁਰਦਾਸਪੁਰ ਪੰਜਾਬ ਤੋਂ ਬੋਲਦੀ ਹਾਂ। ਅੱਛਾ ਜੀ, ਮੈਨੂੰ ਤੁਸੀਂ ਆਪਦੇ ਹਸਬੰਦ ਦੀ ਡੇਟ ਵਾਰ ਦੱਸਿਓ। ਉਹਨਾਂ ਦੀ 14 ਤਰੀਕ 12ਵਾਂ ਮਹੀਨਾ ਤੇ 1985 ਜਨਮ ਦਾ ਟਾਈਮ। ਚੌਥਾ ਮਹੀਨਾ ਹਾਂਜੀ ਸਰ ਪਤਾ ਹੈਗਾ। ਤੁਸੀਂ ਮੈਨੂੰ ਪਹਿਲੇ ਦੱਸਿਆ 14 ਤਰੀਕ ਤੇ 12ਵਾਂ ਮਹੀਨਾ। ਹਾਂਜੀ। ਤੇ ਹੁਣ ਤੁਸੀਂ ਕਹਿੰਦੇ ਚੌਥਾ ਮਹੀਨਾ? ਨਹੀਂ ਨਹੀਂ, ਉਹ ਚੌਥਾ ਨੀ ਆ, ਚੌਦਾਂ ਹੀ ਆ, 14 ਤਰੀਕ 12ਵਾਂ ਮਹੀਨਾ 1985 ਜਨਮ ਦਾ ਟਾਈਮ। ਸਰ ਉਹ ਨੀ ਪਤਾ ਹੈਗਾ, ਮੇਰਾ ਵੀ ਨੀ ਪਤਾ ਤੇ ਉਹਨਾਂ ਦਾ ਵੀ ਨੀ ਪਤਾ। ਕੋਈ ਗੱਲ ਨੀ। ਕੰਮ ਕੀ ਕਰਦੇ ਆ? ਉਹ ਸਕੂਲ ਬੱਸ ਚਲਾਉਂਦੇ ਆ। ਪਹਿਲੇ ਮੇਰੀ ਇੱਕ ਗੱਲ ਸੁਣੋ। ਹਾਂਜੀ। ਸਭ ਤੋਂ ਜ਼ਿਆਦਾ ਕਮੀ ਇਹਨਾਂ ਦੇ ਵਿੱਚ ਹੈਗੀ ਹੈ। ਹੈਲੋ। ਹਾਂਜੀ ਹਾਂਜੀ। ਕਮੀ ਇਹਨਾਂ ਦੇ ਵਿੱਚ ਹੈਗੀ ਹੈ। ਹਾਂਜੀ। ਇਹਨਾਂ ਨੂੰ ਆ ਕੇ ਮਿਲਣਾ ਪੈਣਾ। ਦੂਜੇ ਨੰਬਰ ਤੇ ਜੇ ਤੁਸੀਂ ਕਹਿ ਦੋਗੇ ਫਲਾਣੇ ਡਾਕਟਰ ਕੋਲ ਜਾਂ ਫਲਾਣਾ ਚੈੱਕ ਉਹ ਕਰਾ ਲਓ, ਕੁਛ ਕਰਾ ਲਓ, ਇਹਨਾਂ ਨੇ ਨਹੀਂ ਕਰਾਣਾ। ਜੇ ਦਿਲ ਹੈ ਤੇ ਇਹਨਾਂ ਨੇ ਕੰਮ ਕਰਨਾ, ਮਨ ਹੈ ਨਹੀਂ ਤਾਂ ਨਹੀਂ ਕਰਨਾ। ਠੀਕ ਹੈ ਸਰ। ਤੇ ਦੂਜੇ ਨੰਬਰ ਤੇ ਜ਼ਿਆਦਾ ਚੁਸਤ ਚਲਾਕ ਨਹੀਂ ਹੈਗੇ। ਹਾਂਜੀ। ਪਰ ਜਦੋਂ ਆਪਦੀ ਆਈ ਤੇ ਆ ਜਾਣ ਉਦੋਂ ਕੰਮ ਕਰ ਜਾਂਦੇ, ਕੋਈ ਵੀ ਅੜਿਆ ਹੋਵੇ। ਹਾਂਜੀ। ਪਰ ਮੂਡ ਕਦੇ ਕਦੇ ਬੰਦਾ, ਤੁਸੀਂ ਇਹਨਾਂ ਨੇ ਆਣ ਕੇ ਮੈਨੂੰ ਮਿਲਣਾ ਹੈ, ਤੇ ਕੋਈ ਦਵਾਈ ਨਹੀਂ ਲੈਣੀ। ਠੀਕ ਹੈ ਜੀ। ਆ ਕੇ ਮਿਲੋਗੇ ਤੇ ਕੋਈ ਨਾ ਕੋਈ ਮਸਲਾ ਹੱਲ ਹੋ ਜਾਊਗਾ। ਜੈ ਸ਼੍ਰੀ ਰਾਮ। ਹੈਲੋ। ਹੈਲੋ ਪੰਡਿਤ ਜੀ, ਰਾਮ ਰਾਮ। ਰਾਮ ਰਾਮ ਜੀ। ਡੇਟ ਔਰ ਟਾਈਮ ਦੱਸੋ। 7 ਵਜੇ ਤੋਂ ਲੈ ਕੇ 7:30 ਵਜੇ ਤੱਕ। ਡੇਟ ਹੈਗੀ 12 ਜੂਨ 1996। 12 ਜੂਨ 1996। ਹਾਂਜੀ। ਤੇ ਜਨਮ ਦਾ ਟਾਈਮ ਕਿੰਨਾ ਦੱਸਿਆ? 7 ਵਜੇ ਤੋਂ ਲੈ ਕੇ 7:30 ਵਜੇ ਤੱਕ ਸਵੇਰ ਦੇ। ਅੱਛਾ ਜੀ, ਕੀ ਪੁੱਛਣਾ ਚਾਹੁੰਦੇ ਹੋ? ਮੈਂ ਨਾ ਪੰਡਿਤ ਜੀ ਠੀਕ ਨੀ ਰਹਿੰਦੀ ਹੈਗੀ, ਤੇ ਮੈਨੂੰ ਪੜ੍ਹਾਈ ਮੈਂ ਕੀ ਕਰਾਂ ਅੱਗੇ ਜੋ ਮੈਨੂੰ ਸਫਲਤਾ ਮਿਲ ਜੇ? ਕਿਹੜੀ ਜਗ੍ਹਾ ਤੋਂ ਬੋਲਦੇ ਹੋ? ਅੰਮ੍ਰਿਤਸਰ ਤੋਂ। ਸੌਂਫ ਜ਼ਿਆਦਾ ਖਾਣੀ ਹੈ, ਤਾਂਬੇ ਦੇ ਬਰਤਨ ਦਾ ਰੱਖਿਆ ਹੋਇਆ ਪਾਣੀ ਪੀਣਾ ਹੈ। ਠੀਕ ਹੈ। ਵੀਰਵਾਰ ਤੋਂ ਲੈ ਕੇ ਵੀਰਵਾਰ ਤੱਕ ਲਗਾਤਾਰ 8 ਦਿਨ ਧਾਰਮਿਕ ਸਥਾਨ ਤੇ ਛੋਲਿਆਂ ਦੀ ਦਾਲ ਦੇਣੀ ਹੈ, ਨੰਗੇ ਪੈਰ ਜਾਣਾ, ਨੰਗੇ ਪੈਰ ਆਣਾ। ਠੀਕ ਹੈ ਜੀ। ਇੱਕ ਮਿੰਟ, ਮੇਰੀ ਗੱਲ ਪੂਰੀ ਹੋਣ ਦੋ, ਬਾਅਦ ਚੋਂ ਗੱਲ ਕਰਦਾ। ਦੂਸਰੇ ਨੰਬਰ ਤੇ ਰਹਿ ਗਈ ਸਿਹਤ ਖਰਾਬ ਦੀ ਗੱਲ। ਹਾਂਜੀ। ਇੱਕ ਤਾਂ ਬੱਚਿਆਂ ਨੂੰ ਮੰਗਲਵਾਰ ਟੋਫੀਆਂ ਵੰਡਣੀਆਂ 2-3 ਮਹੀਨੇ। ਠੀਕ ਹੈ। ਤੇ ਮਈ ਦੇ ਵਿੱਚ ਦੁਬਾਰਾ ਤੁਸੀਂ ਗੱਲ ਕਰਨੀ ਹੈ 10 ਮਈ ਤੋਂ ਬਾਅਦ। ਠੀਕ ਹੈ ਪੰਡਿਤ ਜੀ। ਤੇ ਇੱਕ ਨੱਕ ਬਣਾਇਆ ਹੋਇਆ ਕਿ ਨਹੀਂ? ਨਹੀਂ, ਨੱਕ ਨਹੀਂ ਬਣਾਇਆ ਮੈਂ। ਨੱਕ ਤੁਹਾਨੂੰ ਬਣਾਉਣਾ ਚਾਹੀਦਾ, ਜੇ ਨੱਕ ਨਹੀਂ ਬਣਾਇਆ ਤਾਂ ਇੱਕ ਵਾਰੀ ਨੱਕ ਬਣਾ ਲਓ 96 ਦਿਨ ਉਸ ਤੋਂ ਬਾਅਦ। ਹਾਂਜੀ। ਬੇਸ਼ੱਕ
ਕੋਕਾ ਪਾਓ ਜਾਂ ਨਾ ਪਾਓ, ਲੇਕਿਨ ਆਮ ਨੱਕ ਅਸੀਂ ਸੈਂਟਰ 'ਚ ਬੰਨੀ ਤਾਂ ਤੁਸੀਂ ਕੋਕੇ ਟਾਈਪ ਹੀ ਬੰਨਣਾ ਹੈ। ਠੀਕ ਹੈ। ਤੇ ਇੱਕ ਦੋ ਵਾਰੀ ਹਰੀ ਮੂੰਗੀ ਵੀ ਦਾਨ ਮਹੀਨੇ ਮਹੀਨੇ ਬਾਅਦ ਦੇ ਦਿਆ ਕਰੋ ਬੁੱਧਵਾਰ। ਕਿੱਥੋਂ ਬਣਾਣਾ ਹੈਗਾ ਪੰਡਿਤ ਜੀ? ਹਾਂਜੀ, ਕਿਹੜੀ ਜਗ੍ਹਾ ਤੋਂ ਕਿੱਥੋਂ ਬਣਾਣਾ ਹੈਗਾ? ਸਾਈਡ ਤੋਂ? ਸਾਈਡ ਤੋਂ, ਹਾਂਜੀ। ਪਾਪਾ ਮੇਰੇ ਅੱਗੇ ਡੈਥ ਹੋ ਗਈ ਹੈ ਤੇ ਮੈਨੂੰ ਪਾਪਾ ਨੇ ਕੋਰਸ ਕਰਾਇਆ ਹੀ ਪਾਰਲਰ ਦਾ, ਤੇ ਮੈਂ ਸੋਚਣ ਦੀ ਅੱਗੇ ਕੁਛ ਕਰ ਲਾਂ ਮੈਂ ਆਪਣੇ ਲਈ। ਇੱਕ ਮਿੰਟ ਜੀ ਰੁਕੋ, ਦੇਖੋ ਪਤਾ ਕੀ ਹੈ, ਤੇਜ ਤਾਂ ਤੁਸੀਂ ਹੈਗੇ ਹੋ। ਹਾਂਜੀ, ਠੀਕ ਹੈ ਜੀ। ਔਰ ਕੰਮ ਦਾ ਲੋਡ ਵੀ ਚੱਕ ਲੋਗੇ। ਹਾਂਜੀ। ਜੇ ਮੇਰੀ ਗੱਲ ਸੁਣੋ, ਜਿੱਦਣ ਬਿਮਾਰ ਵੀ ਹੁੰਦੇ ਹੋ, ਹਾਂਜੀ, ਜਿਹੜੀ ਲੇਡੀਜ਼ 10 ਬੰਦਿਆਂ ਦਾ ਕੰਮ ਇਕੱਲਾ ਕਰ ਸਕਦੀ ਹੈ, ਹਾਂਜੀ, ਉਹਨੂੰ ਇਹੀ ਕੰਮ 'ਚ ਹੀ ਫਾਇਦਾ ਹੈ। ਜਿਹੜਾ ਕੰਮ ਤੁਸੀਂ ਇਹ ਕਰ ਰਹੇ ਹੋ ਸਹੀ ਹੈਗਾ ਪਾਰਲਰ ਦਾ। ਹਾਂਜੀ, ਮੈਨੂੰ ਹੁਣ ਕਰਨਾ ਚਾਹੀਦਾ ਅੱਗੇ ਕਿ ਨਹੀਂ? ਬਿਲਕੁਲ ਕਰਨਾ ਚਾਹੀਦਾ। ਠੀਕ ਆ। ਸਟੈਂਡਰਡ ਘਟਾਣਾ ਨਹੀਂ। ਹਾਂਜੀ, ਕੰਮ ਸਟੈਂਡਰਡ ਨਹੀਂ ਘਟਾਣਾ ਆਪਦਾ। ਠੀਕ ਆ ਪੰਡਿਤ ਜੀ, ਕੰਮ ਸਿੱਖਣਾ, ਪ੍ਰੋਫੈਸ਼ਨਲ ਸਿੱਖਣਾ ਹੈ। ਠੀਕ ਆ। ਹਾਂਜੀ, ਮੈਨੂੰ ਇੰਜ ਸਫਲਤਾ ਮਿਲ ਜੇਗੀ ਨਾ? ਮਿਲ ਜੂਗੀ ਜੀ, ਮਿਲ ਜੂਗੀ। ਜੈ ਸ਼੍ਰੀ ਰਾਮ। ਇੱਕ ਮੈਨੂੰ ਨਾ ਪੜ੍ਹਾਈ 'ਚ ਵੀ ਦਿੱਕਤ ਆਉਂਦੀ ਪੜ੍ਹਨ 'ਚ। ਹੁਣ ਜੇ ਜ਼ਿਆਦਾ ਲੋੜ ਹੈ ਤੇ ਬੱਸ 'ਚ ਬੈਠ ਕੇ ਮੇਰੇ ਕੋਲ ਲੁਧਿਆਣੇ ਆ ਜਾਓ। ਜੈ ਸ਼੍ਰੀ ਰਾਮ। ਹੈਲੋ, ਰਾਮ ਰਾਮ ਪੰਡਿਤ ਜੀ। ਰਾਮ ਰਾਮ ਜੀ। ਹਾਂਜੀ ਪੰਡਿਤ ਜੀ, 4/12/1969। 4/12/1969 ਤੇ ਜਨਮ ਦਾ ਟਾਈਮ? ਸਵੇਰੇ 6 ਵਜੇ ਦਾ। ਹਾਂਜੀ, ਇੱਕ ਮਿੰਟ ਜੀ, ਸਵੇਰੇ ਕਿੰਨੇ ਵਜੇ ਦਾ ਜੀ? ਸਵੇਰੇ 6 ਵਜੇ ਦਾ ਜੀ। ਹਾਂਜੀ, ਕੀ ਪੁੱਛਣਾ ਚਾਹੁੰਦੇ ਹੋ ਪੰਡਿਤ ਜੀ? ਸਿਹਤ ਨਹੀਂ ਠੀਕ ਰਹਿੰਦੀ, ਉਹ ਪੁੱਛਣਾ ਮੈਂ। ਸਿਹਤ ਨਹੀਂ ਠੀਕ ਰਹਿੰਦੀ? ਹਾਂਜੀ। ਕਿਹੜੀ ਜਗ੍ਹਾ ਤੋਂ ਬੋਲ ਰਹੇ ਹੋ? ਨਵਾਂ ਸ਼ਹਿਰ ਤੋਂ। ਦੇਖੋ ਜੀ, ਪਹਿਲੇ ਨੰਬਰ ਤੇ ਇਹ ਹੈ ਕਿ ਹਾਂਜੀ, ਜਦੋਂ ਦੀ ਤੁਹਾਡੀ ਉਮਰ 18ਵਾਂ ਸਾਲ ਕ੍ਰੋਸ ਕੀਤਾ ਹੈ, ਹਾਂਜੀ, ਜਦ ਹੀ ਤੁਸੀਂ ਪਰੇਸ਼ਾਨ ਚੱਲੀ ਜਾਂਦੇ, ਹਾਂਜੀ, ਕੋਈ ਨਾ ਕੋਈ ਪਰੇਸ਼ਾਨੀ ਨਵੀਂ ਹੈ ਤੇ ਸੁੱਖ ਦਾ ਸਾਹ ਨਹੀਂ ਕਦੇ ਆਇਆ? ਨਹੀਂ ਆਇਆ ਜੀ। ਸਹੀ ਹੈ, ਗੱਲ ਹੈ ਕਿ ਗਲਤ ਹੈ? ਨਹੀਂ ਨਹੀਂ, ਬਿਲਕੁਲ ਪੰਡਿਤ ਜੀ ਠੀਕ ਆ, ਮੈਂ ਬਹੁਤ ਪਰੇਸ਼ਾਨ ਹਾਂ। ਅੱਛਾ, ਕਈ ਵਾਰੀ ਸਾਨੂੰ ਪਤਾ ਕੀ ਹੁੰਦਾ? ਹਾਂਜੀ, ਕਈ ਵਾਰੀ ਅਸੀਂ ਕਮਜ਼ੋਰ ਹੁੰਦੇ ਆ, ਸਾਡੇ ਮਾਂ ਪਿਓ ਸਾਡੀ ਸਹਾਇਤਾ ਕਰ ਦਿੰਦੇ ਆ। ਹਾਂਜੀ, ਕਈ ਵਾਰੀ ਅਸੀਂ ਕਮਜ਼ੋਰ ਹੁੰਦੇ, ਸਾਡੇ ਭਰਾ ਸਹਾਇਤਾ ਕਰ ਦਿੰਦੇ ਆ। ਹਾਂਜੀ, ਕਈ ਵਾਰੀ ਸਾਡੇ ਪੇਕੇ ਅਮੀਰ ਨਾ ਹੋਣ ਤੇ ਸਾਡੇ ਸਹੁਰੇ ਮਦਦ ਕਰ ਦਿੰਦੇ ਆ। ਹਾਂਜੀ, ਤੁਹਾਡੀ ਤਾਂ ਮਦਦ ਕਰਨ ਵਾਲਾ ਕੋਈ ਬੰਦਾ ਹੀ ਹੈ ਨੀ? ਨਹੀਂ ਹੈ ਨੀ ਕੋਈ ਵੀ ਪੰਡਿਤ ਜੀ। ਸਹੀ ਗੱਲ ਕੀਤੀ ਕਿ ਮੈਂ ਗਲਤ ਕੀਤੀ? ਨਹੀਂ, ਬਿਲਕੁਲ ਪੰਡਿਤ ਜੀ ਸਹੀ ਹੈ, ਨਾ ਪੇਕੇ ਨਾ ਸਹੁਰੇ। ਠੀਕ ਹੈ ਜੀ। ਔਰ ਦੂਜੇ ਨੰਬਰ ਤੇ ਆਪਾਂ ਨੂੰ ਆਸ ਹੁੰਦੀ ਹੈ ਵੀ ਸ਼ਾਇਦ ਸਾਡੇ ਘਰ ਚੋਂ ਹੀ ਅੱਗੇ ਕੋਈ ਲੰਘ ਜੇ। ਹਾਂਜੀ, ਉਹ ਵੀ ਅੱਗੇ ਕੁਝ ਦਿਖਦਾ ਨਹੀਂ ਪਿਆ? ਨਹੀਂ, ਕੁਝ ਨਹੀਂ ਦਿਸਦਾ ਇਸ ਟਾਈਮ, ਬਹੁਤ ਪਰੇਸ਼ਾਨ ਆ। ਕਿਉਂਕਿ ਇੱਕ ਚੀਜ਼ ਹੋਰ ਹੈ, ਹਾਂਜੀ, ਜਿਸ ਹਿਸਾਬ ਨਾਲ ਅਸੀਂ ਕਿਸੇ ਦੀ ਕੁੰਡਲੀ ਹੋਰੋਸਕੋਪ ਦੇਖਦੇ ਆ ਨਾ, ਹਾਂਜੀ, ਇਹ ਜੀ ਕੈਲਕੂਲੇਸ਼ਨ ਕੋਈ ਨਹੀਂ ਕਰਦਾ। ਹਾਂਜੀ, ਮੈਂ ਹਰ ਕੁੰਡਲੀ 'ਚ ਕੋਈ ਨਾ ਕੋਈ ਨਵੀਂ ਚੀਜ਼ ਕੱਢ ਦਿੰਦਾ। ਹਾਂਜੀ ਹਾਂਜੀ, ਪਰ ਮੈਂ ਕਦੇ ਵੀ ਆਪਦੇ ਫਾਇਦੇ ਵਾਸਤੇ ਕੰਮ ਨਹੀਂ ਕੀਤਾ। ਹਾਂਜੀ, ਜਦੋਂ ਵੀ ਮੈਂ ਕੁਝ ਦੱਸਣ ਲੱਗਿਆ ਤੁਹਾਡਾ ਉਹਦੇ 'ਚ ਫਾਇਦਾ ਜਾਂ ਨੁਕਸਾਨ ਨਹੀਂ? ਨਹੀਂ ਪੰਡਿਤ ਜੀ, ਇਸੇ ਕਰਕੇ ਤੁਹਾਡਾ ਪ੍ਰੋਗਰਾਮ ਸਾਨੂੰ ਬਹੁਤ ਵਧੀਆ ਲੱਗਦਾ, ਵੀ ਰੋਟੀ ਭਾਵੇਂ ਲੇਟ ਹੋ ਜਾਏ ਅਸੀਂ ਪ੍ਰੋਗਰਾਮ ਜ਼ਰੂਰ ਦੇਖੀਦਾ। ਗੱਲ ਸੁਣੋ, ਹਾਂਜੀ, ਮੈਨੂੰ ਵੀ ਫੀਮ, ਜਿੱਦਾਂ ਫੀਮ ਦਾ ਨਸ਼ਾ ਬੰਦੇ ਨੂੰ ਹੁੰਦਾ ਨਾ, ਮੈਨੂੰ ਵੀ ਪ੍ਰੋਗਰਾਮ ਦਾ ਇਦਾਂ ਹੀ ਨਸ਼ਾ ਆ। ਬਸ ਇੱਦਾਂ ਪੰਡਿਤ ਜੀ ਸਾਨੂੰ, ਔਰ ਮੈਂ ਲਾਈਵ ਪ੍ਰੋਗਰਾਮ ਕਰਦਾ ਆ। ਹਾਂਜੀ, ਹਰ ਇੱਕ ਬੰਦੇ ਨੂੰ ਮੈਂ ਕੋੜਾ ਲੱਗਦਾ ਆ। ਜਿਹੜੀ ਗੱਲ ਮੈਂ ਕਰਨੀ ਆ ਵਧੀਆ ਕਰਨੀ ਆ, ਪਰ ਇੱਕ ਗੱਲ ਹੈ, ਮੇਰੀ ਗੱਲ ਦਾ ਕੋਈ ਗੁੱਸਾ ਨਹੀਂ ਕਰਦਾ। ਨਹੀਂ ਨਹੀਂ, ਬਿਲਕੁਲ ਨਹੀਂ, ਤੇ ਜਿੱਦਾਂ ਮਰਜ਼ੀ ਮੈਂ ਬੋਲ ਜਾ, ਪਰ ਮੈਨੂੰ ਇੰਨਾ ਕੁ ਪਤਾ ਹੈ ਕਿ ਅਗਲੇ ਦਾ ਫਾਇਦਾ ਮੇਰੇ ਕੋਲ ਹੋਇਆ ਜ਼ਰੂਰ, ਤੇ ਗੱਲ ਹੀ ਹੋਗੀ। ਹਾਂਜੀ ਹਾਂਜੀ, ਸਾਡੇ ਕੋਲੇ ਕੋਈ ਬੰਦਾ ਆ ਕੇ ਬਹਿ ਜੇ, ਹਾਂਜੀ, ਉਹ ਸਾਡੇ ਤੋਂ ਕੋਈ ਪੁੱਛ ਜੇ, ਹਾਂਜੀ, ਪਰ ਇਹ ਨਹੀਂ ਵੀ ਉਹਦਾ ਫਾਇਦਾ ਨਾ ਹੋ। ਹਾਂਜੀ, ਕਿਉਂਕਿ ਜਦੋਂ ਕੋਈ ਬੰਦਾ, ਇੱਕ ਨਾ ਕਿਸੇ ਕਿਸੇ ਦੇ ਬੰਦੇ ਦਾ ਪਤਾ ਕੀ ਹੁੰਦਾ, ਇਸ ਗੱਦੀ ਤੇ ਮੈਂ ਬੈਠ ਕੇ ਜਦੋਂ ਬੋਲਦਾ ਨਾ, ਮੈਨੂੰ ਖੁਦ ਨਹੀਂ ਪਤਾ ਲੱਗਦਾ ਵੀ ਮੈਂ ਕੀ ਕਹਿ ਗਿਆ ਆ ਤੇ ਗੱਲ ਕਿੱਥੇ ਹੁੰਦੀ ਤੇ, ਪਰ ਕਦੇ ਕਿਸੇ ਨੇ ਨਹੀਂ ਕਿਹਾ ਗੱਲ ਗਲਤ ਹੈਗੀ। ਹਾਂਜੀ, ਤੁਸੀਂ ਇੱਕ ਤਾਂ ਸਵੇਰੇ ਉੱਠ ਕੇ 2 ਵਾਰੀ ਬੁਰਸ਼ ਕਰਨਾ, ਸਵੇਰੇ ਸ਼ਾਮੇ। ਠੀਕ ਆ ਜੀ। ਬੁਰਸ਼ ਕਰਨ ਤੋਂ ਬਾਅਦ ਮੂੰਹ ਨੂੰ ਗੁੜ ਲਗਾਣਾ ਹੈ। ਅੱਛਾ ਜੀ। ਨਾ ਸ਼ਹਿਦ ਲਾਣਾ, ਨਾ ਚੀਨੀ ਲਾਣੀ ਹੈ। ਠੀਕ ਆ ਜੀ। ਗੁੜ ਖਾ ਕੇ ਫਿਰ ਦੂਜਾ ਕੰਮ ਕੋਈ ਸ਼ੁਰੂ ਕਰਨਾ, ਚਾਹ ਪੀਣੀ ਹੈ। ਅੱਛਾ ਜੀ। ਤੇ ਟੁੱਟੀ ਹੋਈ ਕੁਰਸੀ ਮੇਜ ਘਰੇ ਰੱਖਣਾ। ਅੱਛਾ ਜੀ। ਵੀਰਵਾਰ ਤੋਂ ਵੀਰਵਾਰ ਤੱਕ ਛੋਲੇ ਦਾਲ ਧਾਰਮਿਕ ਸਥਾਨ ਤੇ ਦਾਨ ਦੇਣੀ। ਠੀਕ ਆ ਜੀ। ਇੱਕ ਕੋਈ ਵੀ ਕੰਮ ਕਰਦੇ ਹੋ ਮਾੜੀ ਜੀ ਸਲਾਹ ਕਰ ਲਿਆ ਕਰੋ।
ਅੱਛਾ ਜੀ, ਕੀੜਿਆਂ ਦੇ ਭੌਣ ਤੇ ਤਿਲ ਚਾਵਲੀ ਪਾਣੀ, ਕਿਹੜੇ ਦਿਨ ਪੰਡਿਤ ਜੀ? ਦਿਨ ਕੋਈ ਵੀ ਹੋਵੇ, ਠੀਕ ਆ, ਇਹ ਥੋੜਾ ਵੀ ਤੁਸੀਂ ਸੋਮਵਾਰ ਪਾ ਦੋ ਤੇ ਬਾਕੀ ਦਿਨ ਕੀੜੇ ਭੁੱਖੇ ਰਹਿ ਜਾਣ। ਅੱਛਾ, ਮਤਲਬ ਰੋਜ਼ ਪਾਣੀ ਆ? ਰੋਜ਼ ਪਾਓ, ਠੀਕ ਆ ਜੀ। ਦੂਜੇ ਨੰਬਰ ਤੇ ਕੀ ਹੁੰਦਾ ਹੈ? ਹਾਂਜੀ, ਕਿ ਕੁਛ ਸ਼ਨੀ ਦੇ ਉਪਾਏ ਇਹੋ ਜਿਹੇ ਹੈ, ਹਾਂਜੀ, ਜਿਹੜੇ ਦਿਨ ਛਿਪਣ ਤੋਂ ਬਾਅਦ ਫਾਇਦਾ ਹੁੰਦਾ ਹੈ। ਅੱਛਾ ਜੀ, ਇੱਕ ਸ਼ਨੀ ਦਾ ਉਪਾਏ ਹੈ, ਹਾਂਜੀ, ਜਿਹੜਾ ਆਪਾਂ ਨੂੰ ਸਵੇਰੇ ਕਰਨਾ ਪੈਂਦਾ। ਹਾਂਜੀ ਦੱਸੋ। ਸਵੇਰ ਦੇ ਟਾਈਮ ਤੇ ਕੱਜਲ ਪਾਈ ਜਾਂਦੀ ਹੈ। ਅੱਛਾ ਜੀ, ਅਗਰ ਕਿਸੇ ਬੰਦੇ ਦਾ ਸ਼ਨੀ ਜ਼ਿਆਦਾ ਖਰਾਬ ਚੱਲਦਾ ਹੈ, ਹਾਂਜੀ, ਉਹ ਸ਼ੁੱਕਰਵਾਰ ਵਾਲੇ ਦਿਨ ਰਾਤ ਦੇ ਟਾਈਮ ਕੱਜਲ ਪਾਵੇ, ਠੀਕ ਹੈ ਜੀ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਕਿ ਦਿਨ ਅੰਦਰ ਬਾਹਰ 12-1 ਵਜੇ ਦੇ ਕਰੀਬ। ਅੱਛਾ ਜੀ, ਸਭ ਤੋਂ ਵੱਡਾ ਜਿੰਨੇ ਬੰਦੇ ਮੇਰਾ ਪ੍ਰੋਗਰਾਮ ਦੇਖ ਰਹੇ ਆ, ਸ਼ਨੀ ਦਾ ਪਾਏ ਸਭ ਤੋਂ ਜ਼ਬਰਦਸਤ ਪਾਏ ਹੁੰਦਾ ਹੈ। ਹਾਂਜੀ, ਆਮ ਆਪਾਂ ਸ਼ਨੀ ਤੋਂ ਡਰੀ ਜਾਂਦੇ ਹਾਂ, ਹਾਂਜੀ, ਲੇਕਿਨ ਸ਼ਨੀ ਦੇ ਮੱਥੇ ਲੱਗਿਆ ਬੰਦਾ ਮਾੜਾ ਹੈ। ਅੱਛਾ ਜੀ, ਅਪਾਏ ਕਿਤੇ ਚੰਗੇ ਹੈ, ਠੀਕ ਆ, ਕਾਂਸੇ ਦੀ ਕਟੋਰੀ ਜਾਂ ਕਾਂਸੇ ਦੀ ਥਾਲੀ ਘਰ ਦੇ ਵਿੱਚ ਹੋਣੀ ਚਾਹੀਦੀ ਹੈ। ਅੱਛਾ ਜੀ, ਸ਼ਨੀਵਾਰ ਵਾਲੇ ਦਿਨ ਸਵੇਰੇ 4 ਵਜੇ ਦੇ ਕਰੀਬ, ਹਾਂਜੀ, ਉਹਦੇ ਵਿੱਚ ਸਰੋਂ ਦਾ ਤੇਲ ਪਾ ਲੈਣਾ, ਬੇਸ਼ੱਕ ਥਾਲੀ ਚ ਤੁਸੀਂ ਅੱਧੀ ਕੜਛੀ ਤੇਲ ਦੀ ਪਾ ਲਓ, ਅੱਛਾ ਜੀ, ਲੇਕਿਨ ਜਦੋਂ ਥਾਲੀ ਚ ਆਪਾਂ ਤੇਲ ਪਾਉਂਦੇ ਹਾਂ ਤੇ ਤੇਲ ਦੇ ਵਿੱਚ ਜਦੋਂ ਆਪਾਂ ਮੂੰਹ ਦੇਖਦੇ ਹਾਂ ਨਾ, ਹਾਂਜੀ, ਇੱਕ ਤਰ੍ਹਾਂ ਦਾ ਸ਼ੀਸ਼ਾ ਬਣ ਜਾਂਦਾ ਸਰੋਂ ਦਾ ਤੇਲ। ਹਾਂਜੀ, ਜੇ ਆਪਾਂ ਨਜ਼ਰ ਟਿਕਾ ਕੇ ਪਾਣੀ ਚ ਦੇਖੀਏ, ਪਾਣੀ ਵੀ ਸ਼ੀਸ਼ਾ ਬਣ ਜਾਂਦਾ, ਹਾਂਜੀ, ਲੇਕਿਨ ਜ਼ਿਆਦਾ ਵਧੀਆ ਸ਼ੀਸ਼ਾ ਬਣਦਾ ਤੇਲ ਸਰੋਂ ਦਾ, ਠੀਕ ਆ, ਤੇ ਉਹਦੇ ਵਿੱਚ ਆਪਾਂ ਨੂੰ ਕੱਪੜੇ ਉਤਾਰ ਕੇ ਬਾਥਰੂਮ ਚ ਜਾ ਕੇ ਆਪਦਾ ਸਾਰਾ ਸਰੀਰ ਦੇਖਣਾ ਚਾਹੀਦਾ। ਅੱਛਾ ਜੀ, ਫਿਰ ਉਸ ਤੇਲ ਨੂੰ ਕਿਸੇ ਚੀਜ਼ ਦੇ ਵਿੱਚ ਪਾ ਕੇ ਉਹਨੂੰ ਢੱਕ ਲਓ, ਅੱਛਾ ਜੀ, ਬੰਦ ਕਰਕੇ ਗੰਦੇ ਪਾਣੀ ਚ ਸਿੱਟ ਦੋ, ਠੀਕ ਆ, ਇਹਨੂੰ ਕਹਿੰਦੇ ਛਾਇਆ ਪਾਤਰ। ਅੱਛਾ ਜੀ, ਬਹੁਤ ਲੋਕ ਇਹ ਉਪਾਏ ਘੱਟ ਕਰਦੇ ਆ, ਅੱਛਾ, ਜਿਹੜੇ ਅੱਜ ਵਿਦਵਾਨ ਜੋਤਸ਼ੀ ਬੈਠੇ ਜਿਨ੍ਹਾਂ ਦੀ ਉਮਰ ਨੀਅਰ ਅਬਾਉਟ 60 ਸਾਲ ਦੀ ਹੋਊਗੀ, ਜਿਹੜੇ ਬਹੁਤ ਜ਼ਿਆਦਾ ਸਮਝਦਾਰ ਹੋਊਗੇ, 50 ਸਾਲ ਤੋਂ ਉੱਪਰ ਹੋਊਗੇ, ਉਹਨਾਂ ਨੂੰ ਇਹਨਾਂ ਚੀਜ਼ਾਂ ਦੀ ਨੌਲੇਜ ਹੋਊਗੀ, ਠੀਕ, ਆਮ ਜੋਤਸ਼ੀਆਂ ਨੇ ਕਿਤਾਬ ਪੜ੍ਹ ਲਈ ਉਹਦੇ ਹਿਸਾਬ ਨਾਲ ਹੀ ਚੱਲਣਾ ਹੈ। ਹਾਂਜੀ, ਪਰ ਮੇਰੀ ਇੱਕ ਸੋਚ ਹੈਗੀ ਹੈ, ਜਿਸ ਬੰਦੇ ਨੇ ਕਿਤਾਬ ਲਿਖੀ ਉਹਨੇ ਆਪਦੇ ਹਿਸਾਬ ਤੇ ਆਪਦੇ ਯਾਨੀ ਕਿ ਸਟੇਟ ਦੇ ਹਿਸਾਬ ਨਾਲ ਉਹਨੇ ਲਿਖੀ ਹੁੰਦੀ ਹੈ, ਹਾਂਜੀ, ਲੇਕਿਨ ਅਸੀਂ ਜਿਹੜੀ ਕੈਲਕੂਲੇਸ਼ਨ ਕਰਦੇ ਆ, ਸਾਡੇ ਕੋਈ ਬੰਦਾ ਗੁਜਰਾਤੀ ਹੋਵੇ, ਹਾਂਜੀ, ਕੋਈ ਪੰਜਾਬੀ ਹੋਵੇ, ਕੋਈ ਹਰਿਆਣੇ ਦਾ ਹੋਵੇ, ਕੋਈ ਰਾਜਸਥਾਨ ਦਾ ਹੋਵੇ, ਹਾਂਜੀ, ਕੋਈ ਫੋਰਨ ਦਾ ਹੋਵੇ, ਉਹਦੀ ਗੁੱਲੀ ਦੇਖ ਕੇ ਉਹਨੂੰ ਉਪਾਏ ਦੱਸੀ ਦੇ, ਠੀਕ ਆ, ਕਿਸ ਹਿਸਾਬ ਨਾਲ ਉਪਾਏ ਕਰ ਸਕਦਾ ਹੈ। ਹਾਂਜੀ, ਹੁਣ ਰਾਜਸਥਾਨ ਵਾਲੇ ਬੰਦੇ ਨੂੰ ਮੈਂ ਰੋਜ਼ ਨਹਿਰ ਤੇ ਕਿੱਦਾਂ ਭੇਜ ਦੂੰ, ਉਹਨਾਂ ਦੇ ਨਹਿਰਾਂ ਹੀ ਹੈ ਨੀ 1000-1000 ਕਿਲੋਮੀਟਰ ਤੱਕ। ਹਾਂਜੀ ਹਾਂਜੀ, ਇਹ ਤਾਂ ਹੈ ਹੀ, ਸਹੀ ਹੈ ਕਿ ਗਲਤ ਹੈ ਜੀ? ਨਹੀਂ ਬਿਲਕੁਲ ਠੀਕ ਆ, ਉਸ ਹਿਸਾਬ ਨਾਲ ਉਪਾਏ ਦੱਸ ਦੇ, ਤੁਸੀਂ ਟੁੱਟੀ ਹੋਈ ਕੁਰਸੀ ਮੇਜ਼ ਘਰੇ ਰੱਖਣਾ, ਠੀਕ ਆ ਜੀ, ਵੀਰਵਾਰ ਤੋਂ ਲੈ ਕੇ ਵੀਰਵਾਰ ਤੱਕ ਛੋਲਿਆਂ ਦਾਲ ਧਾਰਮਿਕ ਸਥਾਨ ਤੇ ਦਾਨ ਦੇਣੀ। ਅੱਛਾ ਜੀ, ਅੱਜ ਤੋਂ ਬਾਅਦ ਤੁਸੀਂ ਕਿਸੇ ਨੇ ਆਪਦੇ ਘਰ ਦੇ ਵਿੱਚ ਖੁਸ਼ੀ ਨਹੀਂ ਮਨਾਣੀ, ਹਾਂਜੀ, ਖੁਸ਼ੀ ਨਹੀਂ ਮਨਾਣੀ ਘਰੇ, ਠੀਕ ਆ ਜੀ, ਮੰਗਲਵਾਰ ਨੂੰ ਟੋਫੀਆਂ ਵੰਡਣੀਆਂ। ਅੱਛਾ ਪੰਡਿਤ ਜੀ, ਟੋਫੀਆਂ ਤਾਂ ਬੱਚੇ ਰੋਜ਼ ਆਉਂਦੇ, ਮੈਂ ਵੰਡ ਦਿੰਨੀ ਆ, ਮੰਗਲਵਾਰ ਨੂੰ ਵੰਡਣੀਆਂ ਜ਼ਰੂਰ, ਠੀਕ ਆ ਜੀ, 10ਵੇਂ ਮਹੀਨੇ ਤੋਂ ਬਾਅਦ ਮੈਨੂੰ ਦੁਬਾਰਾ ਮਿਲਣਾ ਆ, 10ਵੇਂ ਮਹੀਨੇ ਤੋਂ ਬਾਅਦ ਤੁਹਾਡੇ ਕੰਮ ਖਰਾਬ ਹੋਊਗੇ, ਤੇ ਨਾਲ ਲੱਗੇ ਨੱਕ ਸਾਫ਼ ਕਰਨਾ, ਤੇ ਵੀਰਵਾਰ ਨੂੰ ਘਰੇ ਕੱਪੜੇ ਨਹੀਂ ਧੋਣੇ, ਜੈ ਸ਼੍ਰੀ ਰਾਮ। ਹੈਲੋ, ਹੈਲੋ ਪੰਡਿਤ ਜੀ, ਪ੍ਰਣਾਮ। ਹਾਂਜੀ, ਜਿੰਦੇ ਰਹੋ ਜੀ, ਕੀ ਪੁੱਛਣਾ ਚਾਹੁੰਦੇ ਹੋ? ਮੇਰੇ ਬਾਰੇ ਮੈਂ ਪੁੱਛਣਾ ਹੈ, ਮੇਰਾ ਡੇਟ ਆਫ ਬਰਥ 3-8-71, 3-8-71 ਸਵੇਰੇ 6 ਵਜੇ। ਹਾਂਜੀ, ਕੀ ਪੁੱਛਣਾ ਚਾਹੁੰਦੇ ਹੋ? ਬੁਲਡਾਨਾ ਮਹਾਰਾਸ਼ਟਰ। ਪੰਡਿਤ ਜੀ, ਮੈਂ 25 ਸਾਲ ਸੇ ਬਹੁਤ ਬਿਮਾਰ ਹੂੰ, ਔਰ ਭਾਰਤ ਕੇ ਪੂਰੇ ਹਾਸਪਿਟਲ ਮੇ ਕਾ ਟ੍ਰੀਟਮੈਂਟ ਹੋ ਗਿਆ, ਲੇਕਿਨ ਮੁਝੇ ਫਰਕ ਨਹੀਂ ਆ ਰਹਾ ਹੈ, ਔਰ ਗਲੇ ਮੇ ਬੜੇ ਬੜੇ ਗਾਂਠੇ, ਬਾਤ ਵੀ ਨਹੀਂ ਕਰ ਸਕਤੇ ਮੈਂ 5 ਮਿੰਟ ਕੇ ਬਾਅਦ। ਇੱਕ ਮਿੰਟ, ਆਪਕਾ ਪ੍ਰੋਬਲਮ ਕਿਆ ਹੈ? ਗਲੇ ਮੇ ਗਾਂਠੇ ਹੈ, ਔਰ ਬਾਤ ਕੀਆ ਕਿ ਤਕਲੀਫ ਹੋਤਾ ਹੈ, ਪੇਟ ਮੇ ਤਕਲੀਫ ਹੈ, ਵੇਟ ਕਮ ਹੋਤਾ ਹੈ, ਵੇਟ ਬੜਤਾ ਨਹੀਂ ਹੈ, 25 ਸਾਲ ਸੇ ਮੈਂ ਬਹੁਤ ਬਿਮਾਰ ਹੂੰ, ਬੈਠ ਕੇ ਹੀ ਪੜੀ ਰਹਿਤੀ ਹੂੰ। अच्छा, मेरे को एक बात बताइए, इतने लोग सुन रहे हैं, अगर आपको अपाए से 15 दिन में 30-40% फायदा हो जाएगा जी, तो आप क्या करोगे? मैं आपका बहुत धन्यवाद करूंगी पंडित जी, अभी फिर क्या करूंगी, मैंने बहुत थक गया। मैं बात बताता हूँ, कोई बात नहीं, कोई बात नहीं, आपने दो काम करने हैं। पहले तो मेरे को आप अपना वजन बताइए कितना है। मेरा वजन है 42 जी। आपके हस्बैंड काम क्या करते हैं? एक प्राइवेट सीमेंट कंपनी में काम करते हैं। ठीक है जी,
आपने घर के अंदर कोई भी पौधा नहीं रखना, घर के अंदर पौधा नहीं है, बाहर लगे है, नहीं रखना आपने, बाहर भी अपनी जगह पे नहीं रखना भी। उसके बाद घर से दूर हो, रात को सराने पानी रखना है, एक सिंपल पानी रखना है, एक नमक वाला पानी रखना है। डेली आपने वो पानी पौधे में डालकर नहाने के बाद जिसको फल ना लगता हो, एक आपका जितना हाइट है उससे चार इंच ज्यादा, आप समझते ना काना किनको बोलते हैं, काना नहीं क्या? हमारे पंजाब, हमको आपकी भाषा में तो पता नहीं आप क्या बोलते हो। हम जब छोटे होते थे पेंसिल से लिखते थे तख्ती पे, उसको हम बोलते हैं, मेरी बात तो, उसको हम बोलते हैं काना, जो घास के बीच में लगता है, जो बड़ा बड़ा घास होता है उसको हम सलवाड़ कहते हैं वैसे तो पंजाबी में, तो उसके अंदर लकड़ी का एक काना लगता है, जिसकी हम छोटे होते वैसे जो हम बाजा बजाते पीपनी हम बोलते हैं उसको, अपनी हाइट नहीं समझ लगेगी, सुबह मैं उसकी फोटो भेज दूंगा आपको, क्योंकि मेरे को ये नहीं पता कि लैंग्वेज में क्या बोलते हैं। ठीक है जी, बोलते हैं कि बांस नहीं होता, वो हल्का होता है, पोला होता है अंदर से, काना बोलते हैं। जब बंदा मरता है उसके पास भी हम रखते हैं, जब हमने बंदा रात को रहता है सुबह उसका संस्कार करना, रात को हम उसके सामने रखते हैं लाश के साथ, जितना आपका हाइट है उससे 5 इंच ज्यादा 4 इंच ज्यादा रखना है, सिल्की धागे के साथ आपने अपनी कमर और गूठे बांध के रखने दोनों पैरों के, पीली सरसों 2.25 किलो अपने सराने रखनी है, हाँ सराने व्हाइट कपड़े में मलमल के 2.25 किलो, हाँ 2.25 किलो जी। सुबह शाम नाक के अंदर सरसों का तेल लगाना है, या सरसों नाक के अंदर सरसों का तेल लगाना है सुबह, या बादाम रोगन जी जी जी। उसके बाद आपने क्या करना है, गले को सुबह शाम नहीं 3 टाइम गले को सरसों के तेल से हल्का हल्का मलना है जी जी जी। चाकू से पानी काट के पीना है जी जी जी। चाय आपकी 1 महीने के लिए बंद है, अगर दूध पीना है तो पत्ती वाला पीना है। नहीं, चाय मसाले सब बंद है पंडित जी, 10 साल से मिर्च मसाले सब, वो मैं आपको एक बार कुछ मैं चीजें बंद कराऊंगा, और जब आप, मैंने कोई ज्यादा चीज बंद नहीं आपकी कराता, ओनली एक चाय बंद मैंने करवाई है, दूध पत्ती वाला पीना आपने, एक काला कपड़ा ले लेना सूती जी जी कॉटन का, एक पाइया शक्कर ले लेनी है, एक पाइया शक्कर, गुड़ की शक्कर, मोटी शक्कर नहीं, गुड़ का, जो गुड़ होता है उसकी, जो उसकी उसका हम उसको बोलते हैं, उसका चूरा बोल देते हैं, उसका गुड़ का बरादा बोल देते हैं, वो पाइया ले लेना है, कपड़े में डालकर अपने पेट के ऊपर 15-20 मिनट रखना है शाम के टाइम, दूसरे दिन उसको पानी में जल प्रवाह करना है, पानी में जल प्रवाह करने का दिन होना चाहिए शनिवार का या मंगलवार का जी जी जी। ये आपने सिंपल उपाय करने, एक तांबे का पैसा लाल रंग के धागे में गले में पहनना है मोरी वाला, तांबे का पैसा, तांबे का पैसा मोरी वाला गले में डालना है, कौन से धागे में, लाल रंग के धागे में, मिलेगा पंडित जी तांबे वाला पैसा, तांबे वाला पैसा किसी बर्तन वाली दुकान पे मिलेगा, कोई पुराना बुजुर्ग है किसी के घर में पड़ा भी मिल सकता है जी जी जी। अगर आपने दाढ़ी से बड़ी मूछें करनी है, हेलो, अगर दाढ़ी से बड़ी मूछें करनी है तो तांबे का पैसा मेरे से आकर ले जाओ जी जी जी। दाढ़ी से बड़ी मूछों का हिसाब पता क्या होता है कि कहते हैं कि चीज 1 रुपए की खर्चा हमने 10,000 का कर दिया, उसको हम पंजाबी में बोलते कि दाढ़ी से बड़ी मूछे हो गई। अच्छा। वो मजाक कर रहे हैं, बर्तन वाली दुकान से मिल जाएगा। जय श्री राम। हेलो
हेलो हेलो मैं ये दसना चाहना जदों किसी की कॉल लगती है लड़का पहले होल्ड रखता है देखो लंबी बहुत कॉल चल गई फिर भी वो टीवी दे कोले आ गए कॉल कट्टी गई इस करके जिन्ने भी भैन भरा देख रहे हैं प्रोग्राम सुन रहे हैं जदों कॉल लगती है भज के टीवी तो परे हो जाया करो हेलो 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 हाँ जी हाँ जी 14 फरवरी 1996 14 फरवरी 1996 जन्म का टाइम दोपहर 1:30 बजे का हाँ जी की पूछना चाहते हो हाँ घर के काम बारे पूछना चाहनी जी वे ब्रदर का डेट ऑफ बर्थ है ਕਿਹੜੀ ਜਗ੍ਹਾ ਤੋਂ ਬੋਲਦੇ ਹੋ ਸ਼ੋਪੁਰ ਜ਼ਿਲ੍ਹੇ ਤੋਂ ਬੋਲਦੇ ਆ ਸ਼ੋਪੁਰ ਜ਼ਿਲ੍ਹਾ ਮੱਧ ਪ੍ਰਦੇਸ਼ ਹਾਂਜੀ ਸਭ ਤੋਂ ਜ਼ਿਆਦਾ ਖਤਰਨਾਕ ਤੁਹਾਡਾ ਇਲਾਕਾ ਹੈ ਅੱਛਾ ਜੀ ਹਾਂਜੀ ਇੱਕ ਵਾਰੀ ਨਹਿਰ ਦੇ ਕਿਨਾਰੇ ਤੁਰਨ ਲੱਗ ਜਾਓ ਨਾ ਹਾਂਜੀ ਤੇ ਪਿਛਲਾ ਬੰਦਾ ਜਿਹੜਾ ਹੈ ਉਹਨੂੰ ਤਾਂ ਨਾਨੀ ਯਾਦ ਆ ਜਾਂਦੀ ਹੈ ਜੇ ਗੱਡੀ ਹੋਵੇ ਤਾਂ ਕਿਉਂ ਸਾਰਾ ਨਦੀ ਦੇ ਕਿਨਾਰੇ ਸਾਰਾ ਰੇਤਲੀ ਇਲਾਕਾ ਹੈ ਨਹੀਂ ਜੀ ਰੇਤਲੀ ਨਹੀਂ ਆ ਪੱਥਰੀ ਪਾਣੀ ਕਦੇ ਕਦੇ ਆਂਦਾ ਮੈਂ ਆਇਆ ਹੋਇਆ ਜੀ ਅੱਛਾ ਕੀ ਪੁੱਛਣਾ ਚਾਹੁੰਦੇ ਹੋ ਅਸੀਂ ਘਰ ਦੇ ਕੰਮ ਬਾਰੇ ਪੁੱਛਣਾ ਚਾਹੁੰਦੇ ਆ ਕਿ ਕੰਪੈਨ ਚਲਾਉਂਦੇ ਆ ਤੇ ਕੀ ਚੀਜ਼ ਕੋਈ ਫਾਇਦਾ ਨਹੀਂ ਹੁੰਦਾ ਤੁਹਾਨੂੰ ਨੁਕਸਾਨ ਤੁਹਾਡੇ ਜ਼ਿਆਦਾ ਹੁੰਦੇ ਪਹਿਲੇ ਘਰ 'ਚ ਕੱਚੀ ਲੱਸੀ ਦਾ ਛਿੱਟਾ ਦੇਣਾ ਸੱਪ ਕਦੇ ਨਹੀਂ ਮਾਰਨਾ ਸੱਪ ਜੀ ਸੱਪ ਨਹੀਂ ਕਦੇ ਮਾਰਨਾ ਕੱਚੀ ਲੱਸੀ ਦਾ ਘਰ 'ਚ ਛਿੱਟਾ ਦੇਣਾ ਤੇ ਧਾਗਾ ਤਵੀਤ ਘਰ 'ਚ ਕੋਈ ਨਹੀਂ ਰੱਖਣਾ ਲੋਹੇ ਦੀ ਗੋਲੀ ਲਾਲ ਰੰਗ ਕਰਕੇ ਆਪਦੇ ਕੋਲੇ ਰੱਖਣੀ ਤੇ ਘਰ ਦਾ ਕੋਈ ਵਿਅਕਤੀ ਇੱਕ ਵਾਰ ਜਦੋਂ ਪੰਜਾਬ ਆਉਂਦਾ ਮੈਨੂੰ ਜ਼ਰੂਰ ਮਿਲੇ ਕਿਉਂਕਿ ਤੁਹਾਡੇ ਘਰ ਦੇ ਹਾਲਾਤ ਬਹੁਤ ਜ਼ਿਆਦਾ ਖਰਾਬ ਹੈ ਜੈ ਸ਼੍ਰੀ ਰਾਮ ਇਸੇ ਤਰ੍ਹਾਂ ਅੱਜ ਸਾਡਾ ਪ੍ਰੋਗਰਾਮ ਸਮਾਪਤ ਹੋ ਰਿਹਾ ਹੈ ਕੱਲ੍ਹ ਇਸੇ ਚੈਨਲ 'ਤੇ ਫਿਰ ਮਿਲਾਂਗੇ ਅੱਜ ਸਾਨੂੰ ਦਿਓ ਇਜਾਜ਼ਤ ਜੈ ਸ਼੍ਰੀ ਰਾਮ